Hello everyone, we have started lesson number 7, control and coordination. We have discussed general introduction of lesson number 7. Today our next topic is nervous system. So let's start. बच्चों इस वीडियो दे विच आपां एनिमल्स दे विच नर्वस सिस्टम बारे थोड़ा जिहा पढ़ांगे. इन एनिमल्स सच कंट्रोल एंड कोऑर्डिनेशन आर प्रोवाइडेड बाय नर्वस सिस्टम एंड मस्कुलर टिश्यूज विच वी हैव स्टडीड इन क्लास 9. बच्चों 9th क्लास दे विच वी आपां ये टॉपिक कर चुके हैं, नर्वस सिस्टम दा पढ़ चुके हैं, जिदे विच आपां देखिया सी कि जिहड़ी कंट्रोल एंड कोऑर्डिनेशन हुंदा है, ठीक है, एनिमल्स दे विच किहदे द्वारा हुंदा है, नर्वस सिस्टम द्वारा हुंदा है और मस्कुलर टिश्यूज द्वारा होंगे, ठीक है. तुम चंगी तरह पता है कि जो नर्वस सिस्टम है ये मेनली 3 पार्ट्स होंगे. फर्स्ट वन इज ब्रेन, सैकेंड स्पाइनल कॉर्ड एंड थर्ड द नर्व्स, ठीक है. और जो ब्रेन है वह साडा मेन डायरेक्टर होंगे पूरी बॉडी का, जो सारी चीज़ को की करता है, बॉडी के जिन्हिया भी प्रोसैस हो रही कंट्रोल करता है, ठीक है, मेन कंट्रोलर हों. उस तो बाद जिहड़ी स्पाइनल कॉर्ड आ उह साडी बैकबोन दे विच प्रेजेंट हुंदी है, यानी कि रीढ़ की हड्डी दे विच. उहदे नाल जिन्नियां भी नर्व्स आ सारियां अटैच्ड हुंदियां ने, ठीक है, स्पाइनल कॉर्ड दे नाल. और जिहड़ियां नर्व्स आ, नर्व्स एक तरह के अजिहे सैल हुंदे आ जो साडी सारी बॉडी दे विच प्रेजेंट हुंदे आ, ठीक है. यानी कि असीं इदां बोल सकदे हां कि साडे पैरां तों लैके सिर तक हर एक पार्ट दे विच जिहड़े नर्व्स आ उह प्रेजेंट हुंदे आ. इह एक तरह दे की आ सैल हुंदे आ जिहड़े की करदे आ कि हर एक पार्ट की जिहड़ी इनफॉर्मेशन आ किहदे तक पहुँचाउंदे आ, साडे ब्रेन तक वाया स्पाइनल कॉर्ड. मतलब स्पाइनल कॉर्ड दे चो जिन्नी भी इनफॉर्मेशन आ उह साडे दिमाग तक कौन लैके जाता है, नर्व्स. सो मैं जस्ट रिपीट किया है कि नर्वस सिस्टम जिहड़ा है इहदे मेनली 3 पार्ट्स होंदे, तुसीं याद रखना है, ब्रेन, स्पाइनल कॉर्ड एंड नर्व्स. तो असीं ये सब कुछ 9th क्लास दे विच भी ऑलरेडी कर चुके हैं, ठीक है. टचिंग अ हॉट ऑब्जेक्ट इज एन अर्जेंट एंड डेंजरस सिचुएशन फॉर अस. देखो जो असी किसी गर्म चीज़ में हाथ लगा दें तो जे वह बहुत ज़्यादा गर्म है तो तुम्हें पता है कि ज़्यादा डेंजरस सिचुएशन होंगी साढ़े वास्ते कि असं उन्होंने हैंडल नहीं कर पाते. वी नीड टू डिटेक्ट इट. सानू उस डिटेक्ट करने की लोड़ होंगी है कि मतलब सानू पता लगना चाहिए कि असी किसी हॉट ऑब्जेक्ट को की किया है, टच कर लिया है, ठीक है. एंड रिस्पोंड टू इट. और सानू उहदे रिस्पोंड भी करना चाहिए. फॉर एग्जाम्पल देखो तुसी किसी गर्म चीज़ नू हाथ लगा लिया है तो की तुसी उत्थे हाथ अपना उस तरीके नाल ही रखोगे? नहीं, तुसी उहनू डिटेक्ट कर लिया कि तुसी किसी गर्म चीज़ नू टच कर लिया, तुसी उहनू रिस्पोंड करोगे. तो रिस्पोंड तुसी किदां करोगे कि अपना जिहड़ा हाथ आ तुसी पिछे कर लवोगे क्योंकि तुहाडा जिहड़ा हाथ आ उह जल जाएगा जां फिर होर ज़्यादा भी जल सकदा है. सो हाउ डू वी डिटेक्ट दैट वी आर टचिंग अ हॉट ऑब्जेक्ट. देखो जो आप किसी भी चीज़ को टच करते हैं, जे सानू गर्म लगता है, ठंडा लगता है, ठीक है, सॉफ्ट लगता है, हार्ड लगता है, तो सानू किदा मतलब साडी बॉडी को किदा पता लगता है कि असी किसी गर्म चीज़ को छूया है जां फिर ठंडी चीज़ को छूया है, ठीक है, जां फिर किसी हार्ड ऑब्जेक्ट को छूया है. ये डिटेक्शन हो रही है ना साडी बॉडी द्वारा ही हो रही है. All information from our environment is detected by the specialized tips of some nerve cells. मैं दसना चाहूँगी कि जिन्नी भी इनफॉर्मेशन साढ़े इनवायरमेंट तो साड़ी बॉडी तक जा रही है, ठीक है, एक किहदे द्वारा जा रही है, एक तरह के स्पैशल सैल होंगे साड़ी बॉडी के जिन्हों असं की बोलते हैं, नर्व सैल्स. सिर्फ टच की गल नहीं आप करते, टच के नाल नाल देखो तुसी किन्नियां चीज़ां नूं स्मैल करते जो तुहानूं पता लगता है कि यह स्मैल जिहड़ी आ प्लेजेंट आ, यह स्मैल जिहड़ी फाउल आ, ठीक आ. इहदे नाल तुसी किन्नियां वॉइसिस सुनते जो अपने कन्नां द्वारा, तो तुहानूं पता लगता है कि वॉइस जिहड़ी आ बहुत ज़्यादा आप इदां कह सकते हैं कि सॉफ्ट है, प्लेजेंट आ, ठीक है, लाइक आ म्यूजिक आ. तो कुछ जिहड़ियां हार्श वॉइसिस हुंदियां तुसी की आ तुहाडे जिहड़े कन्न आ उह बिल्कुल भी सुन नहीं पाते. मतलब जिन्नी भी इनफॉर्मेशन ताड़ी इनवायरमेंट तो ताड़े तक पहुंच रही है एक तरह के सैल्स है जिहड़े लैके आ रहे हैं, दैट आर नर्व सैल्स. ओके, दीज रिसेप्टर्स आर यूजली लोकेटेड इन आवर सेंस ऑर्गन. रिसेप्टर्स बच्चे नर्व सैल्स में बोलिया गया, रिसेप्टर भाव रिसीव करना, जिन्हें कोई इनफॉर्मेशन रिसीव की है, रिसीव करके की है साड़ी बॉडी नू जां साड़े दिमाग तक पहुंचाई है, उन्हों असी रिसेप्टर्स बोलते हैं. ये सारे रिसेप्टर्स कितने प्रेजेंट होंगे स्पैशली इन आवर सेंस ऑर्गन. वी ऑल नो दैट वी हैव 5 सेंस ऑर्गन्स, ईयर, नोज, टंग, स्किन एंड आइज. ओके, सो
ਜਿਸ ਤਰ੍ਹਾਂ ਸਾਡੇ ਜਿਹੜੇ ਫਾਈਵ ਸੈਂਸ ਔਰਗਨਸ ਆ ਇਹਨਾਂ ਦੇ ਵਿੱਚ ਕੀ ਆ ਵੱਖੋ ਵੱਖਰੇ ਰਿਸੈਪਟਰਸ ਜਿਹੜੇ ਆ ਪ੍ਰੈਜ਼ੈਂਟ ਹੁੰਦੇ ਆ ਤੁਸੀਂ ਯਾਦ ਰੱਖ ਸਕਦੇ ਜੋ ਦ ਗਸਟੇਟਰੀ ਰਿਸੈਪਟਰਸ ਵਿਲ ਡਿਟੈਕਟ ਟੇਸਟ ਦੇਖੋ ਜਿਹੜੇ ਗਸਟੇਟਰੀ ਰਿਸੈਪਟਰਸ ਹੁੰਦੇ ਆ ਹੁੰਦੇ ਨਰਵ ਸੈਲਸ ਹੀ ਹੁੰਦੇ ਆ ਉਹਨਾਂ ਦਾ ਨੇਮ ਆ ਗਸਟੇਟਰੀ ਰਿਸੈਪਟਰਸ ਔਰ ਇਹ ਕਿੱਥੇ ਪ੍ਰੈਜ਼ੈਂਟ ਹੁੰਦੇ ਸਾਡੀ ਟੰਗ 'ਚ ਪ੍ਰੈਜ਼ੈਂਟ ਹੁੰਦੇ ਆ ਔਰ ਇਹ ਕੀ ਕਰਦੇ ਆ ਟੇਸਟ ਮਤਲਬ ਟੇਸਟ ਨੂੰ ਡਿਟੈਕਟ ਕਰਦੇ ਦੇਖੋ ਜਦੋਂ ਤੁਸੀਂ ਕੁਛ ਖਾਂਦੇ ਜੋ ਉਹ ਚੀਜ਼ ਖਾਣ ਦੇ ਵਿੱਚ ਸਾਲਟੀ ਆ ਠੀਕ ਆ ਸਵੀਟ ਆ ਬਿਟਰ ਆ ਸਾਵਰ ਆ ਉਹ ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿਉਂਕਿ ਤੁਹਾਡੇ ਟੰਗ ਦੇ ਉੱਪਰ ਕੀ ਆ ਰਿਸੈਪਟਰਸ ਪ੍ਰੈਜ਼ੈਂਟ ਹੁੰਦੇ ਆ ਜਿਹੜੇ ਟੇਸਟ ਨੂੰ ਕੀ ਕਰਦੇ ਆ ਡਿਟੈਕਟ ਕਰਦੇ ਆ ਔਰ ਉਹ ਰਿਸੈਪਟਰਸ ਇੱਕ ਤਰ੍ਹਾਂ ਦੇ ਸੈੱਲ ਹੁੰਦੇ ਆ ਜਿਹਨੂੰ ਅਸੀਂ ਬੋਲਦੇ ਹਾਂ ਨਰਵ ਸੈਲਸ ਠੀਕ ਆ ਔਰ ਉਹ ਕਿਹਦਾ ਹਿੱਸਾ ਹੈ ਸਾਡੇ ਨਰਵਸ ਸਿਸਟਮ ਦਾ ਹਿੱਸਾ ਹੈ ਨੈਕਸਟ ਵਾਇਲ ਓਲਫੈਕਟਰੀ ਰਿਸੈਪਟਰਸ ਵਿਲ ਡਿਟੈਕਟ ਸਮੈਲ ਓਲਫੈਕਟਰੀ ਰਿਸੈਪਟਰਸ ਸਾਡੇ ਨੋਜ਼ 'ਚ ਪ੍ਰੈਜ਼ੈਂਟ ਹੁੰਦੇ ਜੋ ਓਲਫੈਕਟਰੀ ਦਾ ਮਤਲਬ ਹੀ ਹੁੰਦਾ ਸਮੈਲ ਔਰ ਇਹ ਕੀ ਕਰਦੇ ਡਿਟੈਕਟ ਸਮੈਲ ਜਿੰਨੀ ਤਰ੍ਹਾਂ ਦੀ ਵੀ ਅਸੀਂ ਜਿਹੜੀ ਸਮੈਲ ਆ ਡਿਟੈਕਟ ਕਰ ਰਹੇ ਹਾਂ ਦੇਖੋ ਤੁਸੀਂ ਕਿਸੇ ਗੰਦੀ ਜਗ੍ਹਾ 'ਤੇ ਜਾਂਦੇ ਹੋ ਤੁਹਾਨੂੰ ਬਹੁਤ ਬੈਡ ਔਰ ਫਾਊਲ ਸਮੈਲ ਆ ਰਹੀ ਆ ਤੁਹਾਡੇ ਨੋਜ਼ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਕਿਉਂਕਿ ਉਹਦੇ ਵਿੱਚ ਜਿਹੜੇ ਰਿਸੈਪਟਰਸ ਆ ਉਹ ਉਸ ਸਮੈਲ ਨੂੰ ਰਿਸੀਵ ਕਰ ਲੈਂਦੇ ਆ ਰਿਸੀਵ ਕਰਕੇ ਕਿਹਦੇ ਤੱਕ ਪਹੁੰਚਾਉਂਦੇ ਆ ਤੁਹਾਡੇ ਬ੍ਰੇਨ ਤੱਕ ਕਿ ਤੁਸੀਂ ਬਹੁਤ ਜ਼ਿਆਦਾ ਫਾਊਲ ਸਮੈਲ ਜਿਹੜੀ ਉਹ ਡਿਟੈਕਟ ਕਰ ਰਹੇ ਹੋ ਜੋ ਤੁਸੀਂ ਇੱਥੇ ਬਿਲਕੁਲ ਵੀ ਖੜ ਨਹੀਂ ਸਕਦੇ ਅਤੇ ਤੁਸੀਂ ਕੀ ਆਪਣੀ ਜਿਹੜੀ ਪੋਜੀਸ਼ਨ ਉਹ ਚੇਂਜ ਕਰ ਲੈਂਦੇ ਜੋ ਠੀਕ ਆ ਸੋ ਦਿਸ ਇਨਫੋਰਮੇਸ਼ਨ ਅਕਵਾਇਰਡ ਐਟ ਦ ਐਂਡ ਆਫ ਦ ਡੈਂਡ੍ਰਾਈਟ ਟਿਪ ਆਫ ਆ ਨਰਵ ਸੈਲ ਸੈਟ ਆਫ ਆ ਕੈਮੀਕਲ ਰਿਐਕਸ਼ਨ ਦੈਟ ਕ੍ਰੀਏਟਸ ਆ ਇਲੈਕਟ੍ਰੀਕਲ ਇੰਪਲਸ ਮੈਂ ਦੱਸਣਾ ਚਾਹੂੰਗੀ ਕਿ ਇਹ ਸਭ ਕੁਛ ਜਿਹੜਾ ਵੀ ਆਪਾਂ ਇਨਫੋਰਮੇਸ਼ਨ ਇਨਵਾਇਰਮੈਂਟ ਤੋਂ ਗੇਨ ਕਰਕੇ ਠੀਕ ਆ ਔਰ ਉਹਦੇ ਮਤਲਬ ਉਹਨੂੰ ਰਿਸਪੋਂਡ ਕਰ ਰਹੇ ਹਾਂ ਉਹ ਅਸੀਂ ਨਰਵ ਸੈਲਸ ਦੁਆਰਾ ਰਿਸਪੋਂਡ ਕਰ ਰਹੇ ਹਾਂ ਆਹ ਦੇਖੋ ਬੱਚੇ ਤੁਹਾਡੀ ਬੁੱਕ ਦੇ ਉੱਪਰ ਨਰਵ ਸੈਲਸ ਦੀ ਉਹਨਾਂ ਨੇ ਡਾਇਗਰਾਮ ਦਿੱਤੀ ਹੋਈ ਆ ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਆਪਾਂ 9th ਕਲਾਸ ਦੇ ਵਿੱਚ ਨਰਵ ਨਰਵ ਸੈਲਸ ਦੀ ਜਿਹੜੀ ਡਾਇਗਰਾਮ ਆ ਆਲਰੇਡੀ ਕਰ ਚੁੱਕੇ ਆ ਇਹਨੂੰ ਨਿਊਰੋਨ ਵੀ ਬੋਲਦੇ ਆ ਔਰ ਨਰਵ ਸੈਲ ਵੀ ਬੋਲਦੇ ਆ ਤੁਸੀਂ ਦੇਖ ਸਕਦੇ ਜੋ ਇਹਦਾ ਇੱਕ ਸੈੱਲ ਬਾਡੀ ਹੁੰਦੀ ਆ ਜਿਹਦੇ ਵਿੱਚ ਕੀ ਪ੍ਰੈਜ਼ੈਂਟ ਹੁੰਦਾ ਨਿਊਕਲੀਅਸ ਔਰ ਸਮਾਲ ਹੇਅਰ ਲਾਈਕ ਸਟਰਕਚਰਸ ਪ੍ਰੈਜ਼ੈਂਟ ਹੁੰਦੀਆਂ ਜਿਹਨੂੰ ਅਸੀਂ ਕੀ ਬੋਲਦੇ ਹਾਂ ਡੈਂਡ੍ਰਾਈਟ ਨੈਕਸਟ ਇਹਦੀ ਬਾਡੀ ਹੁੰਦੀ ਹੈ ਜਿਹਨੂੰ ਕੀ ਬੋਲਦੇ ਆ ਐਕਸੋਨ ਠੀਕ ਆ ਇਹ ਲੌਂਗੈਸਟ ਸੈੱਲ ਹੁੰਦਾ ਸਾਡੀ ਬਾਡੀ ਦਾ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲਾਸਟ 'ਤੇ ਕੀ ਹੁੰਦੀਆਂ ਨੇ ਇਹਦੀਆਂ ਐਂਡਿੰਗਸ ਜਿਹਨੂੰ ਅਸੀਂ ਕੀ ਬੋਲ ਦਿੰਦੇ ਹਾਂ ਨਰਵ ਐਂਡਿੰਗਸ ਓਕੇ ਸੋ ਉਹਨਾਂ ਨੇ ਦੱਸਿਆ ਹੈ ਕਿ ਜਦੋਂ ਕੋਈ ਇਨਫੋਰਮੇਸ਼ਨ ਸਾਡੇ ਨਰਵ ਸੈੱਲ ਤੱਕ ਆਉਂਦੀ ਹੈ ਨਾ ਸਭ ਤੋਂ ਪਹਿਲਾਂ ਉਹਨੂੰ ਕੌਣ ਰਿਸੀਵ ਕਰਦਾ ਹੈ ਡੈਂਡ੍ਰਾਈਟ ਟਿਪਸ ਯਾਨੀ ਕਿ ਜਿਹੜੇ ਡੈਂਡ੍ਰਾਈਟਸ ਹੁੰਦੇ ਆ ਨਾ ਸੈੱਲ ਬਾਡੀ ਦੇ ਉਹ ਇਹਨੂੰ ਰਿਸੀਵ ਕਰਦੇ ਆ ਔਰ ਇੱਕ ਤਰ੍ਹਾਂ ਦੀਆਂ ਕੈਮੀਕਲ ਰਿਐਕਸ਼ਨਸ ਜਿਹੜੀਆਂ ਨਾ ਉਹ ਕ੍ਰੀਏਟ ਕਰ ਦਿੰਦੇ ਆ ਇਲੈਕਟ੍ਰੀਕਲ ਇੰਪਲਸ ਜਿਵੇਂ ਆਪਾਂ ਬੋਲ ਦਿੰਦੇ ਤਰੰਗਾਂ ਨਹੀਂ ਚੱਲਦੀਆਂ ਜਿਵੇਂ ਇਲੈਕਟ੍ਰੀਕਲ ਤਰੰਗਾਂ ਚੱਲਦੀਆਂ ਅਤੇ ਉਹ ਕੀ ਆ ਸਾਰੀ ਬਾਡੀ ਦੇ ਵਿੱਚ ਕੀ ਆ ਖਿਲਰ ਜਾਂਦੀਆਂ ਨੇ ਨਰਵ ਸੈੱਲ ਦੀ This impulse travels from the dendrite to the cell body and then along the axon to its end. ਇਸੇ ਤਰੀਕੇ ਨਾਲ ਦੇਖੋ ਜਿਵੇਂ ਸਪੋਜ਼ ਕਰੋ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹਾਂਗੀ ਕਿ ਇਹ ਜਿਹੜਾ ਨਰਵ ਸੈੱਲ ਆ ਇਸ ਤੁਹਾਡੀ ਉਂਗਲੀ ਦੇ ਵਿੱਚ ਪ੍ਰੈਜ਼ੈਂਟ ਆ ਵੈਸੇ ਨਰਵ ਸੈੱਲ ਸਾਡੀ ਬਾਡੀ ਦੇ ਹਰ ਕਿਤੇ ਪ੍ਰੈਜ਼ੈਂਟ ਉਹਨਾਂ ਨੇ ਲੌਂਗੈਸਟ ਚੇਨ ਹੀ ਬਣਾਈ ਹੁੰਦੀ ਜਿਵੇਂ ਇੱਕ ਨਰਵ ਸੈੱਲ ਇਹਦੇ ਮਗਰ ਦੂਸਰਾ ਉਹਦੇ ਅੱਗੇ ਤੀਸਰਾ ਇਸੇ ਤਰੀਕੇ ਨਾਲ ਸਪੋਜ਼ ਕਰੋ ਫਸਟ ਜਿਹੜਾ ਸੈੱਲ ਆ ਉਹ ਟਿਪ 'ਤੇ ਆ ਤੁਹਾਡੀ ਫਿੰਗਰ ਦੀ ਬਿਲਕੁਲ ਟਿਪ 'ਤੇ ਆ ਠੀਕ ਆ ਔਰ ਤੁਹਾਨੂੰ ਕੋਈ ਚੀਜ਼ ਹੌਟ ਲੱਗੀ ਆ ਅਤੇ ਉਹ ਸਭ ਤੋਂ ਪਹਿਲਾਂ ਸੈੱਲ ਦੇ ਇਸ ਪਾਰਟ 'ਤੇ ਜਾਏਗੀ ਠੀਕ ਆ ਵੀ ਤੁਹਾਨੂੰ ਕੋਈ ਟੱਚ ਜਿਹੜਾ ਹੈ ਹੌਟ ਲੱਗਾ ਹੈ ਡੈਂਡ੍ਰਾਈਟ ਨੇ ਉਸ ਇਨਫੋਰਮੇਸ਼ਨ ਨੂੰ ਅਕਵਾਇਰਡ ਕੀਤਾ ਕਿ ਤੁਸੀਂ ਕਿਸੇ ਓਬਜੈਕਟ ਹੌਟ ਓਬਜੈਕਟ ਨੂੰ ਟੱਚ ਕਰ ਲਿਆ ਉਹਨੇ ਫਿਰ ਸੈੱਲ ਬਾਡੀ ਤੱਕ ਉਹ ਜਿਹੜੀ ਆ ਇੰਪਲਸ ਭੇਜਣੀ ਆ ਠੀਕ ਆ ਉਸ ਤੋਂ ਬਾਅਦ ਉਹ ਟਰੈਵਲ ਕਰਦੀ ਕਰਦੀ ਪੂਰੀ ਐਕਸਨ ਬਾਡੀ ਦੇ ਵਿੱਚ ਜਾਏਗੀ ਅਤੇ ਲਾਸਟ ਕਿੱਥੇ ਜਾਏਗੀ ਐਂਡ ਤੱਕ ਚਲੇ ਜਾਏਗੀ At the end of the axon, the electrical impulse set off the release of some chemicals. These chemicals cross the gap or synapse and start a similar electrical impulse in the dendrite of the next neuron. ਬੱਚੇ ਜਦੋਂ ਫਿਰ ਉਹ ਇਲੈਕਟ੍ਰੀਕਲ ਇੰਪਲਸ ਇਹਦੇ ਵਿੱਚੋਂ ਪਾਸ ਹੋਏਗੀ ਨਾ ਉਹ ਇੱਕ ਤਰ੍ਹਾਂ ਦਾ ਕੈਮੀਕਲ ਸਕ੍ਰੀਟ ਕਰੇਗੀ ਜਦੋਂ ਕੈਮੀਕਲ ਸਕ੍ਰੀਟ ਕਰੇਗੀ ਠੀਕ ਆ ਅਤੇ ਸਪੋਜ਼ ਕਰੋ ਇਹਦੇ ਅੱਗੇ ਹੁਣ ਨੈਕਸਟ ਨਰਵ ਸੈੱਲ ਸਟਾਰਟ ਹੋ ਰਿਹਾ ਹੈ ਸੇਮ ਇਸੇ ਤਰੀਕੇ ਦਾ ਨੈਕਸਟ ਨਰਵ ਸੈੱਲ ਜਿਹੜਾ ਸਟਾਰਟ ਹੋ ਰਿਹਾ ਔਰ ਜਿਹੜੀ ਉਸ ਕੈਮੀਕਲ ਦੁਆਰਾ ਕੀ ਹੁੰਦਾ ਹੈ ਕਿ ਉਹ ਗੈਪ ਜਿਹੜਾ ਕ੍ਰੋਸ ਕਰਕੇ ਉਹਨੇ ਕੀ ਕਰਨਾ ਹੈ ਨੈਕਸਟ ਨਰਵ ਸੈੱਲ ਦੇ ਜਿਹੜੇ ਡੈਂਡ੍ਰਾਈਟ ਆ ਉਹਦੇ ਵਿੱਚ ਪਹੁੰਚ ਜਾਣਾ ਹੈ ਠੀਕ ਆ ਔਰ ਉਹਦੇ ਵਿੱਚ ਪਹੁੰਚ ਕੇ ਨੈਕਸਟ ਨਿਊਰਨ ਦੇ ਵਿੱਚ ਪ੍ਰਵੇਸ਼ ਕਰ ਜਾਣਾ ਹੈ ਭਾਵ ਆ ਫਸਟ ਨਰਵ ਸੈੱਲ ਆ ਇਹਦੇ ਮਗਰ ਸੈਕਿੰਡ ਨਰਵ ਸੈੱਲ ਆ ਇਹਦੇ ਮਗਰ ਥਰਡ ਨਰਵ ਸੈੱਲ ਆ ਸੋ ਔਨ ਠੀਕ ਆ ਇੱਕ ਲੌਂਗ ਚੇਨ ਬਣੀ ਹੋਏਗੀ ਇੱਦਾਂ ਹੀ ਫਿੰਗਰ ਫਿੰਗਰ ਤੋਂ ਬਾਅਦ ਮੇਰੇ ਪੂਰੇ ਹੈਂਡ ਹੈਂਡ ਤੋਂ ਬਾਅਦ ਪੂਰੀ ਆਰਮ ਦੇ ਵਿੱਚ ਬਣੀ ਹੋਏਗੀ ਇਹਦੀ ਚੇਨ ਔਰ ਆਰਮ ਜਿਹੜੀ ਆ ਕਿਹਦੇ ਤੋਂ ਕਿਹਦੇ ਤੱਕ ਲੈ ਕੇ ਜਾ ਰਹੀ ਆ ਸਾਰੀਆਂ ਨਰਵਸ ਨੂੰ
ਸਪਾਈਨਲ ਕਾਰਡ ਅਤੇ ਸਪਾਈਨਲ ਕਾਰਡ ਕਿਹਦੇ ਤੱਕ ਮੈਸੇਜ ਲੈ ਕੇ ਜਾ ਰਹੀ ਹੈ ਸਾਡੇ ਬ੍ਰੇਨ ਤੱਕ। ਇਹ ਬਹੁਤ ਇੰਟਰਸਟਿੰਗ ਚੀਜ਼ ਆ, ਥੋੜ੍ਹਾ ਅਸੀਂ ਇਸਨੂੰ ਜੇ ਅੰਡਰਸਟੈਂਡ ਕਰਕੇ ਸਮਝੀਏ, ਕੋਸ਼ਿਸ਼ ਕਰੀਏ ਤਾਂ ਸਾਨੂੰ ਜ਼ਰੂਰ ਸਮਝ ਜਿਹੜੀ ਲੱਗੇਗੀ। ਸੋ ਨੈਕਸਟ ਉਹਨਾਂ ਨੇ ਲਿਖਿਆ ਹੈ, ਦਿਸ ਇਜ਼ ਅ ਜਨਰਲ ਸਕੀਮ ਆਫ ਹਾਊ ਨਿਊਰਨ ਇੰਪਲਸ ਟਰੈਵਲਸ ਇਨ ਦਾ ਬਾਡੀ। ਭਾਵ ਇਹ ਕਿ ਮਤਲਬ ਜਨਰਲ ਉਹਨਾਂ ਨੇ ਦੱਸਿਆ ਕਿ ਜਿਹਦੇ ਦੁਆਰਾ ਕੋਈ ਵੀ ਇੰਪਲਸ ਆ ਸਾਡੀ ਬਾਡੀ ਦੇ ਵਿੱਚ ਟਰੈਵਲ ਕਰ ਜਾਂਦੀ। ਸਪੋਜ਼ ਕਰੋ ਕਿ ਤੁਹਾਡੇ ਪੈਰ 'ਤੇ ਕੰਡਾ ਵੱਜ ਜਾਂਦਾ ਹੈ, ਠੀਕ ਆ, ਤੁਹਾਨੂੰ ਕੁਛ ਚੁੱਭਦਾ ਹੈ, ਕੱਚ ਵੱਜ ਸਕਦਾ, ਕੁਛ ਵੀ ਵੱਜ ਸਕਦਾ, ਅਤੇ ਤੁਹਾਡੇ ਪੈਰ ਦੇ ਵਿੱਚ ਵੀ ਸੇਮ ਨਿਊਰਨ ਸੈੱਲ ਜਿਹੜੇ ਪ੍ਰੈਜੈਂਟ ਹੁੰਦੇ ਆ ਔਰ ਉਹਨਾਂ ਦੀ ਇਸੇ ਤਰੀਕੇ ਨਾਲ ਜਿਹੜੀਆਂ ਲਾਈਨਸਾਂ ਬਣੀਆਂ ਹੁੰਦੀਆਂ ਨੇ, ਪੈਰ ਤੋਂ ਤੁਹਾਡੀ ਨੈਕਸਟ ਲੈਗ, ਠੀਕ ਆ, ਲੈਗ ਤੋਂ ਥਾਏ, ਥਾਏ ਤੋਂ ਉੱਪਰ ਸਾਰੀ ਬਾਡੀ, ਬਾਡੀ ਦੇ ਸਪਾਈਨਲ ਕਾਰਡ 'ਚ ਜਾਣਾ, ਉਹਨੇ ਸਪਾਈਨਲ ਕਾਰਡ ਤੋਂ ਤੁਹਾਡੇ ਬ੍ਰੇਨ ਤੱਕ ਪਹੁੰਚਣਾ ਹੈ। ਸੋ ਜਦੋਂ ਤੁਹਾਡੇ ਦੇਖੋ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਕਰਦੇ ਆ, ਜਦੋਂ ਤੁਹਾਨੂੰ ਕਿਤੇ ਵੀ ਕੋਈ ਚੀਜ਼ ਚੁੱਭਦੀ ਆ ਜਾਂ ਫਿਰ ਹੌਟ ਲੱਗਦੀ ਆ, ਕੋਲਡ ਲੱਗਦੀ ਆ, ਸੈਕਿੰਡਸ ਦੇ ਵਿੱਚ ਜਿਹੜਾ ਮੈਸੇਜ ਆ ਉਹ ਕਿਹਨੂੰ ਪਹੁੰਚ ਜਾਂਦਾ ਹੈ, ਤੁਹਾਡੇ ਦਿਮਾਗ ਨੂੰ। ਸੋ ਅ ਸਿਮਿਲਰ ਸਨੈਪਸ ਫਾਈਨਲੀ ਅਲਾਸ ਡਿਲੀਵਰੀ ਆਫ ਸੱਚ ਇੰਪਲਸਿਸ ਫਰੋਮ ਨਿਊਰੋਨਸ ਟੂ ਅਦਰ ਸੈਲਸ ਐਂਡ ਸੱਚ ਐਸ ਮਸਲ ਸੈਲਸ ਔਰ ਗਲੈਂਡ। ਭਾਵ ਬੱਚਿਓ ਕਿ ਇਹ ਜਿਹੜੀਆਂ ਇੰਪਲਸਿਸ ਆ ਨਾ ਸਨੈਪਸ ਦੁਆਰਾ, ਭਾਵ ਜਦੋਂ ਇੱਥੇ ਗੈਪ ਪੈਂਦਾ ਹੈ ਨਾ, ਜਦੋਂ ਨੈਕਸਟ ਸੈਲ ਦੀ ਸ਼ੁਰੂਆਤ ਹੁੰਦੀ ਆ ਉਹਨੂੰ ਸਨੈਪਸ ਬੋਲਦੇ, ਭਾਵ ਦੋ ਨਿਊਰਨ ਦੇ ਵਿੱਚ ਜਿਹੜਾ ਗੈਪ ਹੁੰਦਾ ਉਹਨੂੰ ਸਨੈਪਸ ਬੋਲਦੇ ਆ। ਔਰ ਇਹ ਜਿਹੜੀਆਂ ਇੰਪਲਸਿਸ ਇਸ ਤਰੀਕੇ ਨਾਲ ਸੈੱਟ ਹੋ ਜਾਂਦੀਆਂ ਵੀ ਨੈਕਸਟ ਫਰਦਰ ਸਾਰੇ ਹੀ ਨਿਊਰਨ ਤੱਕ ਪਹੁੰਚ ਜਾਂਦੀਆਂ ਨੇ, ਓਕੇ, ਔਰ ਉਸ ਤੋਂ ਬਾਅਦ ਤੁਹਾਡੇ ਮਸਲ ਸੈਲਸ ਤੱਕ ਵੀ ਪਹੁੰਚ ਜਾਂਦੀਆਂ ਨੇ। ਭਾਵ ਇਹਦਾ ਕੀ ਮਤਲਬ ਆ, ਇਸਦਾ ਮਤਲਬ ਇਹ ਆ ਬੱਚਿਓ ਕਿ ਸਪੋਜ਼ ਕਰੋ ਜਦੋਂ ਤੁਸੀਂ ਕਿਸੇ ਹੌਟ ਚੀਜ਼ ਨੂੰ ਟੱਚ ਕੀਤਾ, ਠੀਕ ਆ, ਔਰ ਉਹ ਜਿਹੜੀ ਨਰਵ ਇੰਪਲਸ ਬਣ ਕੇ ਥਰੋ ਯੂਅਰ ਨਿਊਰੋਨਸ ਜਾਂ ਨਰਵ ਸੈਲਸ ਤੁਹਾਡੇ ਦਿਮਾਗ ਤੱਕ ਮੈਸੇਜ ਪਹੁੰਚ ਗਿਆ ਹੈ, ਅਤੇ ਵਾਪਸ ਤੁਹਾਡੇ ਦਿਮਾਗ ਨੇ ਕਿਹਨੂੰ ਮੈਸੇਜ ਦੇਣਾ ਹੈ, ਤੁਹਾਡੇ ਮਸਲ ਸੈਲਸ ਨੂੰ, ਜਿਹੜੇ ਸਾਡੇ ਬਾਡੀ ਦੇ ਵਿੱਚ ਮਸਲ ਸੈਲਸ ਪ੍ਰੈਜੈਂਟ ਹੁੰਦੇ, ਆਪਾਂ ਛੋਟੇ ਹੁੰਦੇ ਤੋਂ ਮਸਕੂਲਰ ਸਿਸਟਮ ਪੜ੍ਹਦੇ ਆ ਰਹੇ ਹਾਂ, ਠੀਕ ਆ, ਉਹ ਜਿਹੜਾ ਮਸਲ ਸੈਲਸ ਆ ਤੁਹਾਨੂੰ ਪਤਾ ਹੈ ਕਿ ਸਾਡੀ ਸਾਰੀ ਬਾਡੀ ਮਸਲਸ ਦੀ ਬਣੀ ਹੋਈ ਆ, ਅਤੇ ਉਹਦੇ ਵਿੱਚ ਕੀ ਹੁੰਦਾ, ਵਲੰਚੀ ਮਸਲਸ ਹੁੰਦੇ ਅਤੇ ਇਨ ਵਲੰਚੀ ਮਸਲਸ ਹੁੰਦੇ, ਜਿਹੜੇ ਵਲੰਚੀ ਮਸਲਸ ਸਾਡੇ ਕੰਟਰੋਲ 'ਚ ਹੁੰਦੇ ਆ, ਲਾਈਕ ਸਾਡੇ ਜਿਹੜੇ ਆਰਮਸ ਅਤੇ ਮਸਲਸ ਆ, ਠੀਕ ਆ, ਉਹ ਸਾਡੇ ਕੰਟਰੋਲ 'ਚ ਹੁੰਦੇ ਆ, ਅਤੇ ਤੁਹਾਨੂੰ ਵਾਪਸ ਤੁਹਾਡਾ ਬ੍ਰੇਨ ਕੀ ਮਤਲਬ ਸੁਜੈਸਟ ਕਰੇਗਾ ਕਿ ਤੁਸੀਂ ਆਪਣਾ ਜਿਹੜਾ ਹੱਥ ਆ ਉਸ ਹਾਰਡ ਆਬਜੈਕਟ ਤੋਂ ਪਿੱਛੇ ਕਰ ਲਵੋ। ਇੱਦਾਂ ਹੀ ਕਰੋਗੇ ਤੁਸੀਂ ਕਿ ਜੇ ਤੁਸੀਂ ਕਿਸੇ ਗਰਮ ਚੀਜ਼ ਨੂੰ ਟੱਚ ਕਰ ਲਿਆ ਹੈ ਤਾਂ ਤੁਹਾਡਾ ਦਿਮਾਗ ਇਹੀ ਕਹੇਗਾ ਨਾ ਕਿ ਆਪਣਾ ਜਿਹੜਾ ਹੱਥ ਪਿੱਛੇ ਕਰ ਲਓ, ਕਿਉਂਕਿ ਤੁਸੀਂ ਕਰ ਸਕਦੇ ਜੋ, ਕਿਉਂਕਿ ਜਿਹੜੇ ਤੁਹਾਡੇ ਹੱਥ ਦੇ ਮਸਲਸ ਆ ਉਹ ਕਿਹੜੇ ਆ, ਵਲੰਟਰੀ ਮਸਲਸ ਆ, ਇਹਨੂੰ ਤੁਸੀਂ ਆਪਣੀ ਮਰਜ਼ੀ ਨਾਲ ਕੰਟਰੋਲ ਕਰ ਸਕਦੇ ਜੋ, ਜਿਸ ਤਰ੍ਹਾਂ ਕੱਚ ਆ ਅਤੇ ਕੱਚ ਦੇ ਉੱਪਰ ਤੁਹਾਡਾ ਪੈਰ ਰੱਖਿਆ ਗਿਆ ਹੈ ਤਾਂ ਤੁਹਾਡਾ ਦਿਮਾਗ ਤੁਹਾਨੂੰ ਵਾਪਸ ਇਹੀ ਸੁਜੈਸਟ ਕਰੇਗਾ ਕਿ ਕੱਚ ਨੂੰ ਆਪਣੇ ਹੱਥਾਂ ਦੇ ਨਾਲ ਕੀ ਆ ਪੈਰ ਦੇ ਵਿੱਚੋਂ ਬਾਹਰ ਕੱਢੋ, ਠੀਕ ਆ, ਅਤੇ ਜਿੱਥੇ ਕੱਚ ਆ ਉੱਥੇ ਨਾ ਤੁਰੋ, ਕਿਉਂਕਿ ਤੁਹਾਡੀਆਂ ਜਿਹੜੀਆਂ ਲੈਗਸ ਆ ਉਹ ਵੀ ਕੀ ਆ, ਵਲੰਚੀ ਮਸਲਸ ਹੁੰਦੇ ਆ, ਉਹ ਵੀ ਤੁਸੀਂ ਆਪਣੇ ਕੰਟਰੋਲ ਦੁਆਰਾ ਆਪਣੀ ਇੱਛਾ ਅਨੁਸਾਰ ਕੀ ਆ ਯੂਜ਼ ਕਰ ਸਕਦੇ ਜੋ। ਸੋ ਬੱਚੇ ਬਹੁਤ ਸਿੰਪਲ ਥਿੰਗਸ ਆ ਜੋ ਆਪਾਂ ਲੋਅਰ ਕਲਾਸਿਸ ਤੋਂ ਪੜ੍ਹਦੇ ਆ ਰਹੇ ਹਾਂ, ਠੀਕ ਆ। ਸੋ ਬਸ ਇਸ ਟੋਪਿਕ ਦੇ ਵਿੱਚ ਮੈਂ ਤੁਹਾਨੂੰ ਇਹੀ ਸਮਝਾਉਣਾ ਸੀ ਕਿ ਇਹ ਸਾਰਾ ਕੁਛ ਕਿਹਦੇ ਦੁਆਰਾ ਹੋ ਰਿਹਾ, ਸਾਡੇ ਨਰਵਸ ਸਿਸਟਮ ਦੁਆਰਾ ਐਂਡ ਸਪੈਸ਼ਲੀ ਨਿਊਰਨ ਦੁਆਰਾ। So it is thus no surprise that nervous tissue is made up of an organized network of nerve cells or neurons and is specialized for conducting information via electrical impulses from one part of the body to another. ਇਹਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਜਿਹੜੇ ਸਾਡੇ ਨਰਵਸ ਟਿਸ਼ੂਸ ਆ ਨਾ ਉਹ ਕਾਹਦੇ ਬਣੇ ਹੋਏ ਆ, ਨਰਵ ਸੈਲਸ ਦੇ, ਠੀਕ ਆ, ਉਹਦਾ ਸੈਕਿੰਡ ਨੇਮ ਆ ਨਿਊਰੋਨ, ਓਕੇ। ਔਰ ਇਹ ਕੀ ਕਰਦੇ ਆ, ਇੱਕ ਤਰ੍ਹਾਂ ਦੀ ਕੰਡਕਸ਼ਨ ਕਰਦੇ ਆ, ਇਲੈਕਟ੍ਰੀਕਲ ਇੰਪਲਸਿਸ ਦੀ ਕੰਡਕਸ਼ਨ ਕਰਦੇ ਆ, ਇੱਕ ਪਾਰਟ ਤੋਂ ਲੈ ਕੇ ਦੂਸਰੇ ਪਾਰਟ ਤੱਕ, ਬਾਡੀ ਦੇ ਇੱਕ ਹਿੱਸੇ ਤੋਂ ਦੂਸਰੇ ਹਿੱਸੇ ਤੱਕ ਸਾਰੀ ਇਨਫੋਰਮੇਸ਼ਨ ਇਹ ਪਹੁੰਚਾਉਂਦੇ ਆ ਵਾਇਆ ਇਲੈਕਟ੍ਰੀਕਲ ਇੰਪਲਸਿਸ। ਔਰ ਇਹ ਇਲੈਕਟ੍ਰੀਕਲ ਇੰਪਲਸਿਸ ਕਿਹਦੇ ਵਿੱਚ ਪੈਦਾ ਹੁੰਦੀਆਂ ਨੇ, ਇਹਨਾਂ ਨਰਵ ਸੈਲਸ ਦੇ ਵਿੱਚ। ਸੋ ਨੈਕਸਟ ਉਹਨਾਂ ਕਿਹਾ ਹੈ, ਲੁੱਕ ਐਟ ਫਿਗਰ 7.1, identify the parts of neuron where information is acquired, through which information travels as an electrical impulse, and where this impulse must be converted into chemical signal for onward transmission. ਇਹਦੇ ਵਿੱਚ ਉਹਨਾਂ ਨੇ ਤੁਹਾਨੂੰ ਸਹੀ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ 7.1 ਦੇ ਵਿੱਚ ਏ ਦੀ ਸਟਰਕਚਰ ਦੇਖੋ, ਤੁਸੀਂ ਦੇਖ ਸਕਦੇ ਜੋ ਧਿਆਨ ਨਾਲ ਕਿ ਇੱਥੇ ਇਨਫੋਰਮੇਸ਼ਨ ਪਹੁੰਚਦੀ ਆ, ਠੀਕ ਆ, ਕਿਹੜੇ ਪਾਰਟ ਤੱਕ ਇਨਫੋਰਮੇਸ਼ਨ ਪਹੁੰਚਦੀ ਉਹਨੂੰ ਆਈਡੈਂਟੀਫਾਈ ਕਰੋ, ਡੈਂਡ੍ਰਾਇਟਸ ਤੋਂ ਪਹੁੰਚਦੀ ਆ, ਠੀਕ ਆ, ਨਰਵ ਸੈਲਸ ਦੇ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਇਨਫੋਰਮੇਸ਼ਨ ਐਜ਼ ਆ ਇਲੈਕਟ੍ਰੀਕਲ ਇੰਪਲਸ ਟਰੈਵਲ ਕਰਦੀ ਆ ਐਕਸੋਨ ਦੇ ਵਿੱਚ।
ओके लास्ट की होंगे कि जी इलैक्ट्रिकल इंपल्स आ कन्वर्ट हो जाती कैमिकल च, कैमिकल च कन्वर्ट हो के की आ ऑनवर्ड यदि ट्रांसमिशन नैक्सट नर्व सैल च हो जाती है, मतलब ये अगर जो नैक्सट नर्व सैल आ ना वो डेंड्राइट्स के की आ जी इनफॉर्मेशन आँचेगी। ओके ये जो मेन आ थ्री पार्ट्स होंगे आ। ओके सो इस टॉपिक के इन्ना ही आप न्यूरन की स्ट्रक्चर की आ और आप जाने कि जो न्यूरन आ किस तरह वर्क करते हैं। आई होप यू अंडरस्टैंड। थैंक यू फॉर वॉचिंग वीडियो।